हेलो गाइस, माय नेम इज कैंसर, वेलकम बैक टू द चैनल, वेलकम बैक टू द न्यू व्लॉग। तो मैनू पता है तुहानू इस व्लॉग दी जिहड़ी चाहत सी उह बहुत दिनां तों सी, ते हुण मैं खड़ा वीरे कोटकपूरा स्टेशन ते। किसी भी टाइम तुहाडी गड्डी आने वाली है, साडी गड्डी दा टाइम हैगा 10:25, 2 मिनट डिले चली जाती है। तो हुण मेरे को टाइम हैगा 9:51, मतलब मोटा मोटा अपने को 30-40 मिनट हैगे है, ठीक है। तो मैं तुहानू दसदा कि हुण असी एक बहुत वड्डा स्टैप लै चुके हां अपनी जिंदगी दे विच। जॉब समझ गए बस, हम बाकी जड़िया कहानियां वो थोनों इस व्लॉग के नाल इस जर्नी के नाल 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 पता लगते जाए। हाँ जी वीरे, तो मैं थोड़ा फिर दस दिना कि असी जे कोटपुर है सारी फैमिली के समेत पहुँच चुके। साडे वड्डे भाई साहब है, मम्मा तो बुआ ही इतने है, गनेरिया दब्बी लिया सिस्टम, ठीक है। पापा तो उन्हें दोस्त, उन्होंने भी दिल्ली जाना। आप है स्टेशन से, तो स्टेशन से आप हम दब्बी लियाने गनेरिया, बस चंद मिनट बाकी है आने वास्ते। तो फिर आप गाड़ी चढ़ जाना। हुण मैं तुहानू दस दिना कि यही चले चले गए इतने, आप चले मेरे दिल्ली डे वाली गड्डी से वेट कर रहे कोटपुरा तो दिल्ली, उस तो बाद आप जावे गुड़गांव। हाँ जी वीरे, हुण आप है, पता नहीं तुहानू आवाज सुनाई दे रही कि नहीं, हुण आप ट्रेन के बैठ चुके वीरे, ठीक है। तो हुण आप पहुँचना है इतों सीधा दिल्ली, तो मैं तुहानू मिलना दिल्ली, ठीक है। चलो पहुंच चुके हैं गुड़गांव, तो आप वीरे पहुंच चुके हैं आपकी जगह के उत्ते, मेन जगह जिथे आप हुण अपना रहना सहना तो नवा प्रोग्राम शुरू है। सब तो पहला मैं तुहानू दिखा देना कि मैं एक्चुअल च रह कितने रहा। गुड़गांव दे विच हैगा जी सैक्टर नंबर 45, भारत होना स्टेट्स है, ठीक है। उस तो बाद यह जी ग्राउंड फ्लोर के उत्ते अपना रूम, दिस द रूम, हल्ले बहुत नेरा है तो हमें आप चैनल कर देना। लो जी देखो, जल्दी मैं हम तुम्हें तो एक छोटा जा रूम टूर दे देना कि एक्चुअल दे मैं रह कितने रहा, तो मेरा रूम एक्चुअल है कि। सब तो पहला जो आप रूम के एंटर होने, इतने लगे हुआ है एक बैड, न्यू बैडशीट हमने बिछाई है, 2 पिलोस रखे हुए हैं, टेबल है कोई समान रखने वास्ते, सोफा है चिल करने वास्ते, तो आएगा जी मेरा एक स्टडी टेबल एंड चेयर, टीवी लगे हुआ है, एसी भी है, तो वह है जी वॉशरूम। स्टार्ट करनी है आप अपने बैग्स की अनपैक। सारा कमरा हो गया सैट वै, हूँ मैं नहाना मेरे बहुत काम कर चुके हूँ, मैं आपके सारे सारे बैग है जोड़े वो सैट करते, हूँ मैं नहा के फिर तुम गुम करने तो बाद आप लगे प्यास से आप लेके आए हैं हमने एक पानी की बोतल, आप घर जाके ना रूम च तो मैं आ गया, बट सुन लगा बस बहुत कम हो गया, जो होगा वेखी। हम पहुंच चुके हैं जिहड़ी मेरी बिल्डिंग, जिहड़ा मेरा पीजी है, उन्दे जिवें टॉप फ्लोर ते उन्दी छत दे उपर, ते मैं तुहानू मेरे दिखाना व्यू इत्थों दा की। सीन वैसे पिक्चर वेखन नूं मिलदा जे तुहानू दिख रहा हो, तो वह एक हैलीकॉप्टर चाहिए, बहुत दूर है, वैसे बहुत दूर है, पता नहीं हम दिखूगा कि नहीं, बट उत्थे एक हैलीकॉप्टर वड्डियां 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 बिल्डिंग्स, तो मतलब फिर भी उन्होंने उत्ते कंस्ट्रक्शन काम चली जाता। आई एम इन दिस न्यू सिटी, नवा शहर अपने वास्ते गुड़गांव, थाने दे विच हैगा, बहुत ज़्यादा डेवलप हो रहा है। हुण इस शहर दे विच रह के इसनूं एक्सप्लोर करना है, जॉब भी लैनी है बहुत जल्दी किसी भी हिसाब न, ठीक है। फिर उस तो बाद आप देखते हैं जिंदगी अपन कितने लैके जाए। अज का दिन मतलब मैं बहुत ही सुकून नाल आप सो के कटिया, 2:30 बज चुके हैं, तो इस तो बाद आप देखते हैं हम लंच करना, लंच तो बाद आप शायद कितने आउटिंग ते भी जावे, बाहर घूम के आने, आप उतरते हैं पौड़ियाँ। हाँ हैगी है वीरे अपनी रोटी का इंतजाम, दाल चावल
ਵੀਰੇ ਆਪਾਂ ਇੱਕ ਵਾਰੀ ਨਿਕਲਿਆ ਬਾਹਰ ਇਸ ਸ਼ਹਿਰ ਦੇ ਵਿੱਚ ਗੇੜਾ ਮਾਰਨ ਕੀ ਇਸ ਸ਼ਹਿਰ ਦੇ ਵਿੱਚ ਹੋਰ ਕੀ ਬਿਲਡਿੰਗਸ ਬਹੁਤ ਵੱਡੀਆਂ ਵੱਡੀਆਂ ਵੀਰੇ ਇੱਥੇ ਆਹ ਦੇਖੋ ਵੀਰੇ ਆਹ ਇੱਕ ਗੁੜਗਾਵਨ ਦਾ ਸਕੂਲ ਹੈ ਬਿਲਡਿੰਗ ਦੇਖੋ ਇਹਦੀ ਕਿੱਡੀ ਰੰਗਦਾਰ ਤਕੜੀ ਜਸਟ ਸਾਹਮਣੇ ਦੇਖ ਲਓ ਉਹ ਦਿੱਲੀ ਇਹਦੇ ਵਿੱਚ ਛੁਪਿਆ ਇਟ ਇਜ਼ ਅ ਦਿੱਲੀ ਪਬਲਿਕ ਸਕੂਲ ਵੀਰੇ ਮੈਂ ਆਇਆ ਹੁਣ ਇਸਕੋਨ ਟੈਂਪਲ ਸ਼੍ਰੀ ਰਾਧਾ ਗੋਪੀਨਾਥ ਜੀ ਜਿਹੜਾ ਕਿ ਗੁੜਗਾਓਂ ਸੈਕਟਰ 45 ਦੇ ਵਿੱਚ ਹੈਗਾ ਮੈਨੂੰ ਲੱਭਣ ਦੇ ਵਿੱਚ ਮੈਨੂੰ ਕਾਫੀ ਟਾਈਮ ਲੱਗ ਗਿਆ ਵੈਸੇ ਮੈਪ ਨੇ ਮੈਨੂੰ ਧੋਖਾ ਦਿੱਤਾ ਇਸ ਕਰਕੇ ਮੈਂ ਆਟੋ ਕਰਕੇ ਹਾਂ ਬਾਈ ਹੁਣ ਵੀਰੇ ਆਪਾਂ ਬਈ ਗੱਡੀ ਬੁੱਕ ਕਰ ਲਈ ਹੈ ਅਤੇ ਹੁਣ ਆਪਾਂ ਜਾਂਦੇ ਦੇ ਘਰੇ ਦਿੱਤੇ ਮੇਰਾ ਇੱਕ ਬੈਗ ਪਿਆ ਮੈਂ ਉਹ ਚੱਕ ਕੇ ਲੈ ਜਾਵਾਂ ਆਪਾਂ ਆਏ ਆਪਦੇ ਕਮਰੇ ਦੇ ਵਿੱਚ ਤੇ ਹੁਣ ਜਾ ਕੇ ਸੁੱਤੇ ਜਾ ਕੇ ਮੇਰਾ ਜਿਹੜਾ ਥੋੜ੍ਹਾ ਸਿਸਟਮ ਆ ਉਹ ਸਹੀ ਹੋ ਗਿਆ ਹੁਣ ਮੇਰਾ ਜਿਹੜਾ ਮੇਨ ਬੈਗ ਆ ਵੱਡਾ ਸਾਰਾ ਆ ਗਿਆ ਕਿਉਂਕਿ ਇਹਦੇ ਵਿੱਚ ਐਕਚੁਅਲ 'ਚ ਲੈਪਟੋਪ ਇਹਦੇ ਵਿੱਚ ਲਾਈਟਿੰਗਸ ਸਾਰਾ ਕੁਛ ਹੈਗਾ ਸੀ ਇਹ ਵਾਲਾ ਜਿਹੜਾ ਬੈਗ ਇੰਨਾ ਭਾਰਾ ਇੰਨਾ ਵੱਡਾ ਸੀ ਤਾਂ ਕਰਕੇ ਮੈਂ ਇਹਨੂੰ ਨਾ ਅਮਿਤ ਦੇ ਘਰੇ ਛੱਡਿਆ ਸੀ ਹੁਣ ਆਪਾਂ ਇਹਨੂੰ ਆਪਦੇ ਪੀ ਜੀ ਦੇ ਵਿੱਚ ਲੈ ਆਹ ਵਾਲੀ ਅਲਮਾਰੀ ਦੇ ਵਿੱਚ ਹੁਣ ਆਪਾਂ ਸਾਰਾ ਸਿਸਟਮ ਸੈੱਟ ਕਰ ਦੇਣਾ ਲਾਈਟਾਂ ਲੂਟਾਂ ਲਾ ਦੇਣੀ ਹੈ ਫਸਟ ਆਫ ਆਲ ਮੈਨੂੰ ਲੱਗੀ ਜਾਂਦੀ ਹੈ ਭੁੱਖ ਹੁਣ ਟਾਈਮ 8:15 ਡਿਨਰ ਕਰਦੇ ਹਾਂ ਅਤੇ ਫਿਰ ਮੈਂ ਤੁਹਾਨੂੰ ਆਲੂ ਗੋਭੀ ਚਨੇ ਦੀ ਦਾਲ ਅਤੇ ਰੋਟੀ ਸਾਫ ਸੁਥਰੀ ਮਸਤ ਉਹ ਪੂਰਾ ਵੱਡਾ ਸਾਰਾ ਅਟੈਚੀ ਜਿਹਦੇ ਕਰਕੇ ਆਪਾਂ ਇੱਕ ਹੋਰ ਗੇੜਾ ਮਾਰ ਕੇ ਆਏ ਹਾਂ ਹੁਣ ਇਹਨੂੰ ਆਪਾਂ ਅਨਬੋਕਸਿੰਗ ਕਰਾਂਗੇ ਅਨਪੈਕਿੰਗ ਕਰਾਂਗੇ ਇਹਦੀ ਇਹਦੇ ਵਿੱਚ ਵੈਸੇ ਮੇਰਾ ਸਾਰਾ ਧਾਮ ਜਾਂ ਲਾਈਟਾਂ ਲੂਟਾਂ ਦਾ ਹੈਗਾ ਸਭ ਤੋਂ ਮੇਨ ਚੀਜ਼ ਮੈਂ ਤੁਹਾਨੂੰ ਦਿਖਾਉਣਾ ਇੰਨੇ ਵੱਡੇ ਬੈਗ ਦੇ ਵਿੱਚ ਆਈ ਹੈ ਇਹ ਆਪਣੇ ਕੋਲ ਇੱਕ ਟਰਾਈਪੋਡ ਸਟੈਂਡ ਵੱਡਾ ਸਾਰਾ ਹੁਣ ਮੈਂ ਸਾਰੀ ਅਨਪੈਕਿੰਗ ਕਰਕੇ ਮਿਲਦਾ ਹਾਂਜੀ ਵੀਰੇ ਹੁਣ ਗੱਲ ਕਰਦੇ ਹਾਂ ਐਕਚੁਅਲ ਦੇ ਵਿੱਚ ਕਿ ਮੈਂ ਕਿਉਂ ਸ਼ਿਫਟ ਹੋਇਆ ਇੱਥੇ ਮੈਂ ਤੁਹਾਨੂੰ ਆਹ ਦੱਸ ਦਿੰਦਾ ਕਿ ਮੈਂ ਆਹ ਡਿਸੀਜ਼ਨ ਕਿਉਂ ਲਿਆ ਵੈਸੇ ਆਹ ਵਾਲਾ ਡਿਸੀਜ਼ਨ ਮੈਂ ਆਲਮੋਸਟ 1.5 ਮਹੀਨੇ ਤੋਂ ਲੈ ਚੁੱਕਿਆ ਸੀਗਾ ਬਸ ਇੰਪਲੀਮੈਂਟ ਕਰਨ ਦੀ ਦੇਰ ਸੀ ਮੈਂ ਮੁਕਤਸਰ ਦੇ ਵਿੱਚ ਰਹਿ ਕੇ ਟੀਚਿੰਗ ਕਰੀਅਰ ਕੀਤਾ ਇਟ ਵਾਜ਼ ਵੈਰੀ ਗੁੱਡ ਮਤਲਬ ਜਿੰਨਾ ਵੀ ਟਾਈਮ ਟੀਚਿੰਗ ਕਰੀਅਰ ਦੇ ਵਿੱਚ ਦਿੱਤਾ ਉਹ ਬਹੁਤ ਵਧੀਆ ਸੀ ਬਟ ਨੂੰ ਆਹ ਚੀਜ਼ ਸਮੇਂ ਲੱਗੀ ਕਿ ਟੀਚਿੰਗ ਕਰੀਅਰ ਦੇ ਵਿੱਚ ਜਿਸ ਸ਼ਹਿਰ ਦੇ ਵਿੱਚ ਜਿਸ ਜਗ੍ਹਾ ਤੇ ਮੈਂ ਕੰਮ ਕਰੀ ਜਾਂਦਾ ਸੀ ਉੱਥੇ ਉਨੀ ਜ਼ਿਆਦਾ ਗਰੋਥ ਉਨੇ ਪੇਸ ਤੇ ਗਰੋਥ ਦੈਟਸ ਵਾਈ ਡਿਊਰਿੰਗ ਦ ਲੋਕਡਾਊਨ ਦੇ ਵਿੱਚ ਆਹ ਚੀਜ਼ ਆਪਾਂ ਨੂੰ ਪਤਾ ਲੱਗ ਗਈ ਸੀ ਕਿ ਵੀਰੇ ਟੀਚਿੰਗ ਕਰੀਅਰ ਦੇ ਵਿੱਚ ਜੇ ਜ਼ਿਆਦਾ ਟਾਈਮ ਰਹੇ ਤਾਂ ਫਿਰ ਆਪਾਂ ਜ਼ਿਆਦਾ ਸਰਵਾਈਵ ਨਹੀਂ ਕਰਦੇ ਸੋ ਇਸ ਕਰਕੇ ਮੈਂ ਲੋਕਡਾਊਨ ਦੇ ਵਿੱਚ ਕੀਤਾ ਜੀ ਗ੍ਰਾਫਿਕ ਡਿਜ਼ਾਈਨਿੰਗ ਦਾ ਕੋਰਸ ਆਈ ਹੈਵ ਡਨ ਦ ਆਨਲਾਈਨ ਕੋਰਸਿਸ ਸੋ ਦੈਟ ਕਿ ਮੈਨੂੰ ਸੋਫਟਵੇਅਰ ਬਾਰੇ ਸਮਝ ਆ ਜਾਵੇ ਮੈਨੂੰ ਕੁਛ ਟੈਕਨੀਕੈਲਿਟੀਜ਼ ਬਾਰੇ ਸਮਝ ਆ ਜਾਵੇ ਜੋ ਗ੍ਰਾਫਿਕ ਡਿਜ਼ਾਈਨਿੰਗ ਦੇ ਵਿੱਚ ਯੂਜ਼ ਹੌਲੀ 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 ਉਹਨੂੰ ਮੈਂ ਬਿਲਡਅਪ ਕਰਦਾ ਗਿਆ ਅਤੇ ਮੈਂ ਆਪਣੇ ਡਿਸੀਜ਼ਨ ਨੂੰ ਕੰਕਲੂਡ ਕੀਤਾ ਕਿ ਯੈਸ ਗ੍ਰਾਫਿਕ ਡਿਜ਼ਾਈਨਿੰਗ ਇਜ਼ ਅ ਨਿਊ ਥਿੰਗ ਉੱਧਰ ਵਾਲਾ ਜੋ ਮੇਰਾ ਕ੍ਰੀਏਟਿਵ ਇਨਸਾਨ ਕ੍ਰੀਏਟਿਵ ਬੰਦਾ ਬੈਠਾ ਹੋਇਆ ਉਹਨੂੰ ਵੀ ਅੱਗੇ ਲੈ ਕੇ ਜਾ ਸੋ ਆਈ ਹੈਵ ਟੇਕਨ ਦਿਸ ਡਿਸੀਜ਼ਨ ਆਈ ਹੈਵ ਮੂਵਡ ਟੂ ਗੁੜਗਾਓਂ ਫਰੋਮ ਮੁਕਤਸਰ ਹੁਣ ਆਪਾਂ ਦੇਖਦੇ ਹਾਂ ਕਿ ਮੇਰੀ ਜਿਹੜੀ ਲਾਈਫ ਆ ਉਹ ਕਿਸ ਡਾਇਰੈਕਸ਼ਨ ਦੇ ਵਿੱਚ ਜਾਂਦੀ ਹੈ ਜੋ ਮੈਂ ਆਪਦੀ ਲਾਈਫ ਦਾ ਜੋ ਵੀ ਐਕਸਪੀਰੀਅੰਸ ਹੋਊਗਾ ਆਈ ਵਿਲ ਸ਼ੇਅਰ ਵਿਦ ਆਲ ਯੂ ਗਾਇਸ ਕੱਲ੍ਹ ਦੇ ਦਿਨ ਦੇ ਵਿੱਚ ਕੀ ਹੋਊਗਾ ਆਪਾਂ ਨੂੰ ਵੀ ਨਹੀਂ ਪਤਾ ਹਾਲੇ ਤੱਕ ਮੈਂ ਤੁਹਾਨੂੰ ਦੱਸ ਦੇਣਾ ਕਿ ਮੈਨੂੰ ਜੋਬ ਨਹੀਂ ਮਿਲੀ ਹੈ ਕੋਈ ਜੋਬ ਮੇਰੇ ਹੱਥ ਦੇ ਵਿੱਚ ਨਹੀਂ ਹੈਗੀ ਰਾਈਟ ਨਾਓ ਮੈਨੂੰ ਆਹ ਵੀ ਨਹੀਂ ਪਤਾ ਕਿ ਮੈਂ ਹਾਲੇ ਕੰਮ ਕਿੱਥੇ ਕਰਨਾ ਮੈਨੂੰ ਆਹ ਵੀ ਨਹੀਂ ਪਤਾ ਕਿ ਮੈਂ ਹਾਲੇ ਸੁਬਹਾ ਉੱਠ ਕੇ ਕੀ ਕਰਨਾ ਹੈ ਆਈ ਐਮ ਜਸਟ ਗੋਇੰਗ ਵਿਦ ਦ ਫਲੋ ਰੈਂਡਮਲੀ ਦੇਖਦੇ ਹਾਂ ਵੀਰੇ ਜਿੱਥੇ ਜ਼ਿੰਦਗੀ ਲੈ ਕੇ ਜਾਊਗੀ ਆਪਾਂ ਉੱਥੇ ਜਾਵਾਂਗੇ ਬਸ ਇੱਕ ਗੱਲ ਪੱਲੇ ਬੰਨ ਲਈ ਕਿ ਆਪਾਂ ਪੂਰੀ ਮਿਹਨਤ ਕਰਦੀ ਜਾਣਾ ਜੋ ਹੋ ਸਕਦਾ ਹੈ ਆਪਾਂ ਉਹ ਠੀਕ ਹੈ ਜੀ ਬਸ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ ਇਫ ਯੂ ਲਾਈਕ ਦਿਸ ਵੀਡੀਓ ਦੈਨ ਪਲੀਜ਼ ਸ਼ੇਅਰ ਦਿਸ ਵੀਡੀਓ ਟੂ ਯੂਰ ਫਰੈਂਡ ਸੋ ਦੈਟ ਦੇ ਕੈਨ ਆਲਸੋ ਗੈਟ ਦ ਇਨਸਪੀਰੇਸ਼ਨ ਐਂਡ ਆਲ ਸੀ ਇਨ ਮਾਈ ਨੈਕਸਟ ਵੀਡੀਓ ਮਾਈ ਨੇਮ ਇਜ਼ ਕੈਨ ਸਨਾਨਾ ਸਾਈਨਿੰਗ ਆਫ ਬਾਏ ਬਾਏ ਐਂਡ ਯੂ ਕੀਪ ਸਪੋਰਟਿੰਗ ਕੀਪ ਸ਼ੇਅਰਿੰਗ ਐਂਡ ਕੀਪ ਲਵਿੰਗ